ਹੈਲੋ ਸਟੂਡੈਂਟਸ, ਅੱਜ ਦੇ ਲੈਕਚਰ ਦੇ ਵਿੱਚ ਅਸੀਂ ਗੱਲ ਕਰਾਂਗੇ ਡਿਸਕ ਬ੍ਰੇਕ ਬਾਰੇ। ਵੀ ਡਿਸਕ ਬ੍ਰੇਕ ਦੀ ਕੰਸਟਰਕਸ਼ਨ ਕੀ ਹੈ, ਪ੍ਰਿੰਸੀਪਲ ਕੀ ਹੈ, ਵਰਕਿੰਗ ਕੀ ਹੈ, ਕਿੱਦਾਂ ਡਿਸਕ ਬ੍ਰੇਕ ਕੰਮ ਕਰਦੀ ਹੈ, ਉਹਦੇ ਬਾਰੇ ਆਪਾਂ ਡਿਸਕਸ ਕਰਾਂਗੇ ਅੱਜ ਦੇ ਲੈਕਚਰ ਦੇ ਵਿੱਚ। ਡਿਸਕ ਬ੍ਰੇਕ ਦੀਆਂ ਟਾਈਪਸ ਕਿਹੜੀਆਂ ਕਿਹੜੀਆਂ ਨੇ, ਐਡਵਾਂਟੇਜ ਕੀ ਨੇ ਡਿਸਕ ਬ੍ਰੇਕ ਦੀਆਂ ਤੇ ਡਿਸਐਡਵਾਂਟੇਜ ਕੀ ਨੇ ਡਿਸਕ ਬ੍ਰੇਕ। ਉਹਨਾਂ ਨੇ ਸਭ ਤੋਂ ਪਹਿਲੇ ਇੱਕ ਨਾ ਡਾਇਗਰਾਮ ਬਣਾਇਆ, ਇੱਕ ਡਾਇਗਰਾਮ ਦੇ ਵਿੱਚ ਉਹਨਾਂ ਨੇ ਐਕਸਪਲੇਨ ਕੀਤਾ ਹੈ ਵੀ ਡਿਸਕ ਬ੍ਰੇਕ ਕਿੱਦਾਂ ਦੀ ਹੈ। ਇਹ ਦੇਖੋ ਕੁਛ ਇਸ ਤਰ੍ਹਾਂ ਦੀ ਡਿਸਕ ਬ੍ਰੇਕ ਹੈ। ਡਿਸਕ ਬ੍ਰੇਕ ਦੇ ਵਿੱਚ ਵੀ ਅਸੀਂ ਹਾਈਡਰੋਲਿਕ ਆਇਲ ਨੂੰ ਯੂਜ਼ ਕਰਦੇ ਹਾਂ। ਉਹ ਹਾਈਡਰੋਲਿਕ ਆਇਲ ਕੀ ਹੈ, ਇੱਕ ਹਾਈਡਰੋਲਿਕ ਆਇਲ ਇੱਕ ਐਂਟਰ ਕਰਦਾ ਹੈ ਇੱਕ ਇਨਲੈਟ ਦੇ ਰਾਹੀਂ, ਜਿੱਥੇ ਫਲੂਇਡ ਇਨਲੈਟ ਲਿਖਿਆ ਹੈ। ਇਸ ਫਲੂਇਡ ਇਨਲੈਟ ਦੇ ਰਾਹੀਂ ਹਾਈਡਰੋਲਿਕ ਆਇਲ ਜਿਹੜਾ ਹੈ ਉਹ ਅੰਦਰ ਐਂਟਰ ਕਰੇਗਾ। ਅੰਡਰ ਐਂਟਰ ਕਰਕੇ ਉਹ ਕੀ ਕਰੇਗਾ, ਇੱਕ ਬਾਰ ਕੈਲੀਪਰ ਹੈ ਜਿਹੜਾ ਕਿ ਆਪਣੀ ਜਗ੍ਹਾ ਤੇ ਫਿਕਸ ਹੈ। ਇਹ ਜਿਹੜਾ ਬਾਹਰ ਇਹਨਾਂ ਨੇ ਕ੍ਰੋਸ ਸੈਕਸ਼ਨ ਲਾਈਨਸ ਮਾਰ ਕੇ ਦਿਖਾਇਆ ਹੈ, ਇਹ ਆਪਣੀ ਜਗ੍ਹਾ ਤੇ ਫਿਕਸ ਹੈ। ਇਹਦੇ ਅੰਦਰ ਜਿਹੜਾ ਆਇਲ ਫਿਲ ਹੋਣਾ ਸਟਾਰਟ ਹੋਏਗਾ ਥਰੂ ਦੀਸ ਪਾਈਪਸ। ਦੋ ਪਾਈਪਸ ਨੇ, ਦੋਨੋਂ ਅਲੱਗ ਅਲੱਗ ਤਰ੍ਹਾਂ ਦੀਆਂ, ਦੋਨੋਂ ਅਲੱਗ ਅਲੱਗ ਪਾਈਪਸ ਨੇ। ਇਹਨਾਂ ਦੋਨਾਂ ਪਾਈਪਸ ਦੇ ਰਾਹੀਂ ਕੀ ਹੋਏਗਾ, ਜਦੋਂ ਅਸੀਂ ਬ੍ਰੇਕ ਨੂੰ ਪ੍ਰੈਸ ਕਰਾਂਗੇ, ਬ੍ਰੇਕ ਪੈਡਲ ਨੂੰ ਪ੍ਰੈਸ ਕਰਾਂਗੇ, ਜਿਹੜਾ ਹਾਈਡਰੋਲਿਕ ਆਇਲ ਹੈ ਉਹ ਅੰਡਰ ਪ੍ਰੈਸ਼ਰ ਆਏਗਾ। ਅੰਡਰ ਪ੍ਰੈਸ਼ਰ ਜਦੋਂ ਹਾਈਡਰੋਲਿਕ ਆਇਲ ਆਏਗਾ, ਉਹ ਇਸ ਪਾਈਪ ਦੇ ਰਾਹੀਂ ਦੋਨੋਂ ਚੈਂਬਰਸ ਦੇ ਵਿੱਚ ਭਰਨਾ ਸਟਾਰਟ ਹੋਏਗਾ। ਇਹ ਦੋ ਚੈਂਬਰਸ ਨੇ, ਇੱਕ ਚੈਂਬਰ ਇੱਧਰ ਇਸ ਸਾਈਡ ਤੇ ਵੇ, ਦੂਸਰਾ ਚੈਂਬਰ ਇਸ ਸਾਈਡ ਤੇ ਵੇ। ਇਹਨਾਂ ਦੋਨਾਂ ਚੈਂਬਰਸ ਦੇ ਅੰਦਰ ਹਾਈਡਰੋਲਿਕ ਆਇਲ ਭਰਨਾ ਸਟਾਰਟ ਹੋਏਗਾ। ਜਦੋਂ ਹਾਈਡਰੋਲਿਕ ਆਇਲ ਇਹਨਾਂ 'ਚ ਭਰਿਆ ਜਾਏਗਾ, ਫਿਰ ਕੀ ਹੋਏਗਾ, ਅੰਦਰ ਜਿਹੜੇ ਪਿਸਟਨਸ ਲੱਗੇ ਨੇ ਵਿਦ ਫ੍ਰਿਕਸ਼ਨ ਪੈਡ, ਉਹ ਕੀ ਕਰਨਗੇ, ਇਹ ਜਿਹੜੀ ਡਿਸਕ ਹੈ ਜਿਹੜੀ ਰੋਟੇਟ ਕਰਦੀ ਪਈ ਹੈ ਉਹਨੂੰ ਰੋਕਣ ਦੀ ਕੋਸ਼ਿਸ਼ ਕਰਨਗੇ। ਇਸ ਤਰ੍ਹਾਂ ਡਿਸਕ ਬ੍ਰੇਕ ਕੰਮ ਕਰੇ। ਆਪਾਂ ਨਾਲ ਨਾਲ ਸਟੱਡੀ ਕਰਾਂਗੇ ਕੰਸਟਰਕਸ਼ਨ ਨੂੰ, ਨਾਲ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਜੋ ਆਪਾਂ ਸਮਝਾਇਆ ਇਹਦੇ ਵਿੱਚ ਉਹ ਇਹ ਵੇ ਕਿ ਇੱਕ ਫਲੂਇਡ ਇਨਲੈਟ ਹੈ ਜਿੱਥੋਂ ਤੇਲ ਆਉਂਦਾ ਪਿਆ, ਉਹ ਤੇਲ ਅੰਦਰ ਜਦੋਂ ਐਂਟਰ ਕਰਦਾ ਹੈ, ਅੰਦਰ ਆ ਕੇ ਦੋ ਪਾਰਟਸ ਦੇ ਵਿੱਚ ਡਿਵਾਈਡ ਹੋ ਜਾਂਦਾ ਹੈ। ਦੋਨੋਂ ਅਲੱਗ ਅਲੱਗ ਪਾਈਪਸ ਨੇ, ਦੋਨਾਂ ਪਾਰਟਸ ਦੇ ਵਿੱਚ, ਦੋਨੋਂ ਪਾਈਪਸ ਦੇ ਵਿੱਚ ਆਇਲ ਫਲੋ ਕਰੇਗਾ। ਆਇਲ ਫਲੋ ਕਰਕੇ ਕਿੱਥੇ ਜਾਏਗਾ, ਇੱਕ ਕੈਲੀਪਰ ਦੇ ਵਿੱਚ ਜਾਏਗਾ। ਇਹ ਜਿਹੜਾ ਕੈਲੀਪਰ ਹੈ ਫਿਕਸਡ ਹੈ ਆਪਣੀ ਜਗ੍ਹਾ ਤੇ, ਇਹ ਮੂਵ ਨਹੀਂ ਕਰ ਸਕਦਾ। ਇਸ ਕਰਕੇ ਇਹਨੂੰ ਅਸੀਂ ਕੀ ਕਹਿਤਾ, ਫਿਕਸਡ ਕੈਲੀਪਰ। ਫਿਕਸਡ ਕੈਲੀਪਰ ਦੇ ਅੰਦਰ ਆਇਲ ਚਲਾ ਗਿਆ। ਆਇਲ ਦੇ ਅੰਦਰ ਜਦੋਂ ਆਇਲ ਅੰਦਰ ਗਿਆ, ਅੰਦਰ ਕੀ ਸੀਗੇ, ਅੰਦਰ ਸੀਗੇ ਪਿਸਟਨ। ਆਇਲ ਨੇ ਕੀ ਕੀਤਾ, ਪਿਸਟਨ ਦੇ ਉੱਪਰ ਪ੍ਰੈਸ਼ਰ ਪਾਉਣਾ ਸਟਾਰਟ ਕੀਤਾ। ਜਦੋਂ ਆਇਲ ਪਿਸਟਨ ਦੇ ਉੱਤੇ ਪ੍ਰੈਸ਼ਰ ਪਾਉਣਾ ਸਟਾਰਟ ਕਰਨਗੇ, ਇੱਥੇ ਕੀ ਹੈ, ਇੱਥੇ ਇੱਕ ਡਿਸਕ ਲੱਗੀ ਹੈ ਜਿਹੜੀ ਰੋਟੇਟ ਕਰਦੀ ਪਈ ਹੈ ਵਿਦ ਵੀਲ। ਜਿੱਦਾਂ ਜਿੱਦਾਂ ਵੀਲ ਰੋਟੇਟ ਕਰਦਾ ਪਿਆ, ਉਹਦੇ ਨਾਲ ਇਹ ਡਿਸਕ ਜਿਹੜੀ ਹੈ ਅਟੈਚ ਕੀਤੀ ਗਈ ਹੈ। ਇਹ ਡਿਸਕ ਵੀ ਉਹਦੇ ਨਾਲ ਰੋਟੇਟ ਕਰੇਗੀ, ਤੇ ਜਦੋਂ ਫਲੂਇਡ ਇਹਦੇ ਅੰਦਰ ਆਏਗਾ ਕੈਲੀਪਰ ਦੇ ਅੰਦਰ, ਕੈਲੀਪਰ ਦੇ ਉੱਪਰ ਪ੍ਰੈਸ਼ਰ ਪਏਗਾ। ਜਦੋਂ ਕੈਲੀਪਰ ਦੇ ਉੱਪਰ ਪ੍ਰੈਸ਼ਰ ਪਏਗਾ, ਪਿਸਟਨ ਮੂਵ ਕਰਨਗੇ। ਪਿਸਟਨ ਜਦੋਂ ਮੂਵ ਕਰਨਗੇ, ਉਹ ਵੀ ਕਰਨਗੇ ਡਿਸਕ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ। ਫੋਰ ਐਗਜ਼ਾਮਪਲ, ਕੋਈ ਇੱਕ ਡਿਸਕ ਹੈ, ਇੱਦਾਂ ਇੱਕ ਡਿਸਕ ਹੈ, ਆਪਾਂ ਇਹੀ ਡਿਸਕ ਨੂੰ ਮੰਨ ਲੈਂਦੇ ਹਾਂ, ਇਹ ਰਿਵੋਲਵਿੰਗ ਡਿਸਕ ਹੈ, ਇਹ ਰਿਵੋਲਵ ਕਰਦੀ ਪਈ ਹੈ। ਜਦੋਂ ਇਸ ਡਿਸਕ ਨੂੰ ਦੋਨੋਂ ਸਾਈਡ ਤੋਂ ਕੋਈ ਚੀਜ਼ ਰੋਕਣ ਦੀ ਕੋਸ਼ਿਸ਼ ਕਰੇਗੀ, ਪ੍ਰੈਸ ਕਰਨ ਦੀ ਕੋਸ਼ਿਸ਼ ਕਰੇਗੀ, ਪਕੜਨ ਦੀ ਕੋਸ਼ਿਸ਼ ਕਰੇਗੀ, ਤੇ ਉਹ ਚੀਜ਼, ਇਹ ਸੋ ਓਬਵੀਅਸ ਹੈ ਕਿ ਉਹ ਚੀਜ਼ ਰੁਕਣ ਦੀ ਕੋਸ਼ਿਸ਼ ਕਰੇਗੀ। ਜਦੋਂ ਉਹ ਚੀਜ਼ ਰੁਕਣ ਦੀ ਕੋਸ਼ਿਸ਼ ਕਰੇਗੀ, ਤੇ ਉਹ ਇੱਕ ਤਰ੍ਹਾਂ ਦੀ ਡਿਸਕ ਬ੍ਰੇਕ ਹੈ। ਠੀਕ ਹੈ ਜੀ, ਇਹ ਇੱਕ ਡਿਸਕ ਹੈ ਜਿਹੜੀ ਇਹਨਾਂ ਨੇ ਦਿਖਾਈ ਹੈ। ਇਹ ਡਿਸਕ ਜਿਹੜੀ ਹੈ ਇਹ ਵੀਲ ਦੇ ਨਾਲ ਅਟੈਚ ਹੈ। ਠੀਕ ਹੈ, ਇਹ ਡਿਸਕ ਵੀਲ ਦੇ ਨਾਲ ਅਟੈਚ ਹੈ। ਜੇ ਇਹ ਡਿਸਕ ਰੋਟੇਟ ਕਰਦੀ ਹੋਈ ਡਿਸਕ ਜਦੋਂ ਰੁਕਣ ਦੀ ਕੋਸ਼ਿਸ਼ ਕਰੇਗੀ, ਉਦੋਂ ਇਹ ਵੀਲ ਵੀ ਰੁਕੇਗਾ। ਇਹ ਡਿਸਕ ਨੂੰ ਰੋਕੇਗਾ ਕੌਣ, ਇਹ ਪਿਸਟਨ ਰੋਕਣਗੇ। ਪਿਸਟਨ ਨੂੰ ਓਪਰੇਟ ਕੌਣ ਕਰੇਗਾ, ਜਿਹੜਾ ਹਾਈਡਰੋਲਿਕ ਆਇਲ ਆਏਗਾ ਉਹ ਪਿਸਟਨ ਨੂੰ ਓਪਰੇਟ ਕਰੇਗਾ। ਇਹ ਜਿਹੜਾ ਬਾਹਰ ਵਾਲਾ ਪਾਰਟ ਹੈ, ਇਹ ਕੈਲੀਪਰ ਹੈ ਜਿਹੜਾ ਆਪਣੀ ਜਗ੍ਹਾ ਤੇ ਫਿਕਸ ਹੈ, ਇਹ ਮੂਵ ਨਹੀਂ ਕਰੇਗਾ। ਸੋ ਹੁਣ ਆਪਾਂ ਕੰਸਟਰਕਸ਼ਨ ਨੂੰ ਜੇ ਸਟੱਡੀ ਕਰਦੇ ਹਾਂ, ਤੇ ਕੰਸਟਰਕਸ਼ਨ ਦੇ ਵਿੱਚ ਉਹ ਕੀ ਕਹਿੰਦੇ ਨੇ, ਸਭ ਤੋਂ ਪਹਿਲੇ ਆਪਾਂ ਕੰਸਟਰਕਸ਼ਨ ਬਾਰੇ ਗੱਲ ਕਰਾਂਗੇ। ਉਹਨਾਂ ਨੇ ਕਿਹਾ ਫਿਗਰ ਦੇ ਵਿੱਚ 7.19 ਜਿਹੜੀ ਫਿਗਰ ਹੈ ਤੁਹਾਡੀ ਬੁੱਕ ਦੇ ਵਿੱਚ, ਉਹਦੇ ਚ ਉਹਨਾਂ ਨੇ ਕੀ ਦੱਸਿਆ, ਉਹਨੇ ਉਹਦੇ ਚ ਦੱਸਿਆ ਡਿਸਕ ਬ੍ਰੇਕ ਬਾਰੇ।
ਡਿਸਕ ਬ੍ਰੇਕ ਬਾਰੇ ਕਿੱਦਾਂ ਦੱਸਿਆ ਉਹਨਾਂ ਨੇ ਵੀ ਡਿਸਕ ਬ੍ਰੇਕ ਕੰਸਿਸਟ ਆਫ ਏ ਕਾਸਟ ਆਇਰਨ ਡਿਸਕ ਬੋਲਟਡ ਟੂ ਦੀ ਵੀਲ ਹਬ ਐਂਡ ਏ ਸਟੇਸ਼ਨਰੀ ਹਾਊਸਿੰਗ ਕਾਲਡ ਕੈਲੀਪਰ। ਕਹਿੰਦੇ 7.19 ਫਿਗਰ ਦੇ ਵਿੱਚ ਇੱਕ ਡਿਸਕ ਬ੍ਰੇਕ ਦਿਖਾਈ ਗਈ ਹੈ। ਉਸ ਡਿਸਕ ਬ੍ਰੇਕ ਦੇ ਵਿੱਚ ਕੀ ਹੈ, ਇੱਕ ਆਇਰਨ ਦੀ ਡਿਸਕ ਹੈ। ਇਹ ਜਿਹੜੀ ਡਿਸਕ ਸੈਂਟਰ ਚ ਉਹਨਾਂ ਨੇ ਦਿਖਾਈ ਸੀਗੀ ਉਹ ਇੱਕ ਆਇਰਨ ਦੀ ਡਿਸਕ ਹੈ। ਉਸ ਆਇਰਨ ਦੀ ਡਿਸਕ ਨੂੰ ਬੋਲਟ ਗਿਰੇ ਨਾਲ ਕੀਤਾ ਗਿਆ, ਵੀਲ ਹੱਬ ਦੇ ਨਾਲ ਬੋਲਟ ਕੀਤਾ ਗਿਆ। ਜਿਹੜੀ ਵੀਲ ਦੀ ਹੱਬ ਹੈ, ਜਿਹੜਾ ਵੀਲ ਦਾ ਸੈਂਟਰ ਵਾਲਾ ਪਾਰਟ ਹੈ, ਉਹਦੇ ਨਾਲ ਡਿਸਕ ਨੂੰ ਬੋਲਟ ਕੀਤਾ ਗਿਆ। ਇਹ ਦੇਖੋ, ਇਹ ਜਿਹੜੀ ਡਿਸਕ ਹੈ ਨਾ, ਇਸ ਡਿਸਕ ਨੂੰ ਕਿਹਦੇ ਨਾਲ ਬੋਲਟ ਕੀਤਾ ਗਿਆ, ਵੀਲ ਦੀ ਹੱਬ ਦੇ ਨਾਲ ਬੋਲਟ ਕੀਤਾ ਗਿਆ। ਜਿਹੜੀ ਵੀਲ ਦੀ ਹੱਬ ਹੈ ਉਹਦੇ ਨਾਲ ਉਹਨੂੰ ਅਟੈਚ ਕੀਤਾ ਗਿਆ ਵਿਦ ਦੀ ਹੈਲਪ ਆਫ ਬੋਲਟ ਐਂਡ ਏ ਸਟੇਸ਼ਨਰੀ ਹਾਊਸਿੰਗ ਕਾਲਡ ਕੈਲੀਪਰ। ਇੱਕ ਹਾਊਸਿੰਗ ਹੈ, ਇੱਕ ਬੋਡੀ ਹੈ ਜਿਹਨੂੰ ਅਸੀਂ ਕੈਲੀਪਰ ਦਾ ਨਾਮ ਦੇ ਦਿੱਤਾ। ਜੇ ਇਹ ਸਟੇਸ਼ਨਰੀ ਹਾਊਸਿੰਗ, ਸਟੇਸ਼ਨਰੀ ਮਤਲਬ ਇਹ ਮੂਵ ਨਹੀਂ ਕਰਦੀ ਪਈ, ਡਿਸਕ ਜਿਹੜੀ ਹੈ ਉਹ ਮੂਵ ਕਰਦੀ ਪਈ ਹੈ, ਪਿਸਟਨ ਜਿਹੜੇ ਨੇ ਉਹ ਵੀ ਮੂਵ ਕਰਦੇ ਪਏ ਨੇ। ਇਸ ਕਰਕੇ ਆਪਾਂ ਉਹਨਾਂ ਨੂੰ ਸਟੇਸ਼ਨਰੀ ਨਹੀਂ ਕਿਹਾ, ਅਸੀਂ ਸਟੇਸ਼ਨਰੀ ਕਿਹਨੂੰ ਕਿਹਾ, ਅਸੀਂ ਕੈਲੀਪਰ ਨੂੰ ਸਟੇਸ਼ਨਰੀ ਕਿਹਾ। ਕਿਉਂ ਕੈਲੀਪਰ ਨੂੰ ਸਟੇਸ਼ਨਰੀ ਕਿਹਾ, ਕਿਉਂਕਿ ਇਹ ਆਪਣੀ ਜਗ੍ਹਾ ਤੋਂ ਮੂਵ ਨਹੀਂ ਕਰਦਾ ਪਿਆ, ਆਪਣੀ ਜਗ੍ਹਾ ਤੇ ਇੱਕ ਜਗ੍ਹਾ ਤੇ ਫਿਕਸ ਹੈ। ਇਸ ਕਰਕੇ ਆਪਾਂ ਉਹਨੂੰ ਕੀ ਕਹਿ ਦਿੱਤਾ, ਸਟੇਸ਼ਨਰੀ ਕੈਲੀਪਰ, ਸਟੇਸ਼ਨਰੀ ਹਾਊਸਿੰਗ ਕਹਿ ਦਿੱਤਾ ਜਿਹਨੂੰ ਅਸੀਂ ਕੈਲੀਪਰ ਕਹਿੰਦੇ ਹਾਂ। ਸੋ ਡਿਸਕ ਬ੍ਰੇਕ ਦੇ ਵਿੱਚ ਕੀ ਹੋਏਗਾ, ਇੱਕ ਕਾਸਟ ਆਇਰਨ ਦੀ ਡਿਸਕ ਹੋਏਗੀ ਜਿਹਨੂੰ ਵੀਲ ਹੱਬ ਦੇ ਨਾਲ ਬੋਲਟ ਕੀਤਾ ਜਾਏਗਾ, ਤੇ ਇੱਕ ਸਟੇਸ਼ਨਰੀ ਹਾਊਸਿੰਗ ਹੋਏਗੀ, ਇੱਕ ਬੋਡੀ ਹੋਏਗੀ, ਇੱਕ ਚੈਂਬਰ ਹੋਏਗਾ ਜਿਹੜਾ ਸਟੇਸ਼ਨਰੀ ਹੋਏਗਾ ਆਪਣੀ ਜਗ੍ਹਾ ਤੇ ਉਹਨੂੰ ਅਸੀਂ ਕੀ ਕਵਾਂਗੇ, ਉਹਨੂੰ ਅਸੀਂ ਕਵਾਂਗੇ ਕੈਲੀਪਰ। ਦੀ ਕੈਲੀਪਰ ਇਜ਼ ਕਨੈਕਟਿਡ ਟੂ ਦੀ ਸਟੱਬ ਐਕਸਲ ਐਂਡ ਇਜ਼ ਕਾਸਟ ਇਨ ਟੂ ਪਾਰਟਸ, ਈਚ ਪਾਰਟ ਕੰਟੇਨਿੰਗ ਏ ਪਿਸਟਨ। ਜਿਹੜਾ ਕੈਲੀਪਰ ਹੈ, ਜਿਹੜਾ ਫਿਕਸਡ ਪਾਰਟ ਹੈ, ਜਿਹੜਾ ਆਪਣੀ ਜਗ੍ਹਾ ਤੋਂ ਮੂਵ ਨਹੀਂ ਕਰਦਾ ਪਿਆ, ਸਟੇਸ਼ਨਰੀ ਹਾਊਸਿੰਗ ਹੈ ਜਿਹੜੀ, ਉਹ ਕਿਹਦੇ ਨਾਲ ਜੁੜੀ ਹੈ, ਉਹ ਸਟੱਬ ਐਕਸਲ ਦੇ ਨਾਲ ਜੁੜੀ ਹੈ। ਜਿਹੜਾ ਵੀ ਆਪਣੀ ਗੱਡੀ ਦਾ, ਬਾਈਕ ਦਾ ਸਟੱਬ ਐਕਸਲ ਹੋਏਗਾ ਉਹਦੇ ਨਾਲ ਅਸੀਂ ਕੈਲੀਪਰ ਨੂੰ ਜੋੜ ਦਾਂਗੇ। ਐਂਡ ਇਜ਼ ਕਾਸਟ ਇਨ ਟੂ ਪੀਸ, ਤੇ ਇਹ ਟੂ ਪੀਸ ਕਾਸਟਿੰਗ ਹੈ, ਇਹਨੂੰ ਇੱਕ ਪੀਸ ਦੇ ਵਿੱਚ ਕਾਸਟ ਨਹੀਂ ਕੀਤਾ ਜਾ ਸਕਦਾ, ਇਹਨੂੰ ਦੋ ਪਾਰਟ ਦੇ ਵਿੱਚ ਕਾਸਟ ਕੀਤਾ ਗਿਆ। ਈਚ ਪਾਰਟ ਕੰਟੇਨਿੰਗ ਏ ਪਿਸਟਨ, ਤੇ ਹਰ ਪਾਰਟ ਦੇ ਵਿੱਚ ਕੀ ਹੋਏਗਾ, ਇੱਕ ਪਿਸਟਨ ਹੋਏਗਾ। ਜਿਹੜੇ ਦੋ ਅਲੱਗ ਅਲੱਗ ਪਾਰਟ ਆਪਾਂ ਦਿਖਾਏ ਸੀਗੇ ਕੈਲੀਪਰ ਦੇ, ਇਹ ਦੇਖੋ ਇਹ ਜਿਹੜਾ ਕੈਲੀਪਰ ਹੈ ਇਹਨੂੰ ਦੋ ਪਾਰਟ ਦੇ ਵਿੱਚ ਕਾਸਟ ਕੀਤਾ ਜਾਊਗਾ। ਦੋਨੋ ਪਾਰਟਸ ਅਲੱਗ ਅਲੱਗ ਨੇ, ਤੇ ਦੋਨੋ ਪਾਰਟਸ ਦੇ ਵਿੱਚ ਕੀ ਹੈ, ਇੱਕ ਇੱਕ ਪਿਸਟਨ ਹੈ। ਇੱਕ ਪਿਸਟਨ ਲੈਫਟ ਸਾਈਡ ਤੇ ਵੇ, ਏਦਾਂ ਹੀ ਸੇਮ ਇੱਕ ਪਿਸਟਨ ਜਿਹੜਾ ਉਹ ਰਾਈਟ ਸਾਈਡ ਤੇ ਵੇ। ਸੋ ਅਸੀਂ ਕੀ ਕਹਿ ਸਕਦੇ ਹਾਂ ਵੀ ਜਿਹੜਾ ਕੈਲੀਪਰ ਹੈ, ਕੈਲੀਪਰ ਨੂੰ ਸਿਰਫ ਇੱਕ ਪਾਰਟ ਦੇ ਵਿੱਚ ਅਸੀਂ ਕਾਸਟ ਨਹੀਂ ਕੀਤਾ, ਕੈਲੀਪਰ ਨੂੰ ਦੋ ਪਾਰਟ ਦੇ ਵਿੱਚ ਅਸੀਂ ਕਾਸਟ ਕੀਤਾ, ਤੇ ਹਰ ਪਾਰਟ ਦੇ ਵਿੱਚ ਇੱਕ ਇੱਕ ਪਿਸਟਨ ਹੈ। ਇਹ ਫ੍ਰਿਕਸ਼ਨ ਪੈਡ ਇਜ਼ ਹੈਲਡ ਇਨ ਪੋਜੀਸ਼ਨ ਬਿਟਵੀਨ ਈਚ ਪਿਸਟਨ ਐਂਡ ਡਿਸਕ। ਤੇ ਅੱਗੋਂ ਕੀ ਕਹਿੰਦੇ ਨੇ, ਇੱਕ ਫ੍ਰਿਕਸ਼ਨ ਪੈਡ ਹੈ ਜਿਹੜਾ ਹਰ ਪਿਸਟਨ ਦੇ ਵਿਚਕਾਰ ਤੇ ਡਿਸਕ ਦੇ ਵਿਚਕਾਰ ਹੈ। ਮਤਲਬ ਇਹ ਜਿਹੜਾ ਪਿਸਟਨ ਹੈ ਨਾ, ਇਹ ਪਿਸਟਨ ਹੈ, ਇਹ ਪਾਰਟ, ਇਹਨਾਂ ਪਾਰਟ ਨੂੰ ਅਸੀਂ ਪਿਸਟਨ ਕਹਿ ਦਿੱਤਾ। ਇੱਧਰ ਵੀ ਇੱਕ ਪਿਸਟਨ ਹੈ, ਇੱਧਰ ਵੀ ਇੱਕ ਪਿਸਟਨ ਹੈ। ਇਹ ਦੋ ਜਿਹੜੇ ਪਿਸਟਨ ਨੇ ਇਹਨਾਂ ਦੇ ਸੈਂਟਰ ਦੇ ਵਿੱਚ ਕੀ ਹੈ, ਇੱਕ ਡਿਸਕ ਹੈ, ਠੀਕ ਹੈ। ਤੇ ਡਿਸਕ ਨੂੰ ਰੋਕਣ ਦੇ ਲਈ ਜਿਹੜੇ ਪੈਡ ਲੱਗੇ ਨੇ ਉਹ ਇੱਕ ਅਲੱਗ ਚੀਜ਼ ਹੈ, ਪਿਸਟਨ ਅਲੱਗ ਚੀਜ਼ ਹੈ। ਅੰਦਰ ਵਾਲਾ ਜਿਹੜਾ ਪਾਰਟ ਹੈ, ਜਿਹੜਾ ਕੈਲੀਪਰ ਦੇ ਅੰਦਰ ਹੈ, ਇਹ ਪਿਸਟਨ ਹੈ ਤੇ ਇਹ ਵੀ ਪਿਸਟਨ ਹੈ, ਤੇ ਇਹਨਾਂ ਨੂੰ ਰੋਕਣ ਦੇ ਲਈ ਜਿਹੜੀ ਚੀਜ਼ ਲੱਗੀ ਹੈ ਉਹ ਪੈਡ ਹੈ, ਇਹ ਵੀ ਪੈਡ ਹੈ ਤੇ ਇਹ ਵੀ ਪੈਡ ਹੈ। ਇਹ ਜਿਹੜੀ ਚੀਜ਼ ਸੈਂਟਰ ਦੇ ਵਿੱਚ, ਇਹ ਰਿਵੋਲਵਿੰਗ ਡਿਸਕ ਹੈ ਜਿਹੜੀ ਰੋਟੇਟ ਕਰਦੀ ਪਈ ਹੈ, ਜਿਹਨੂੰ ਅਸੀਂ ਮੈਟਲ ਦੀ ਡਿਸਕ ਕਹਿ ਸਕਦੇ ਹਾਂ ਜਾਂ ਕਾਸਟ ਆਇਰਨ ਦੀ ਡਿਸਕ ਕਹਿ ਸਕਦੇ ਹਾਂ। ਇਹਦਾ ਮਤਲਬ ਦੋ ਪਿਸਟਨ ਨੇ ਤੇ ਦੋ ਹੀ ਫ੍ਰਿਕਸ਼ਨ ਪੈਡ ਨੇ ਜਿਨ੍ਹਾਂ ਨੇ ਕੀ ਕਰਨਾ, ਡਿਸਕ ਨੂੰ ਰੋਕਣ ਦੀ ਕੋਸ਼ਿਸ਼ ਕਰਨੀ ਹੈ। ਈਚ ਸਿਲੰਡਰ ਕੰਟੇਨਸ ਏ ਰਬੜ ਸੀਲਿੰਗ ਰਿੰਗ ਬਿਟਵੀਨ ਦੀ ਸਿਲੰਡਰ ਐਂਡ ਦੀ ਪਿਸਟਨ। ਹਰ ਸਿਲੰਡਰ ਦੇ ਵਿੱਚ ਕੀ ਹੋਏਗਾ, ਇੱਕ ਰਬੜ ਦੀ ਸੀਲਿੰਗ ਰਿੰਗ ਹੋਏਗੀ ਜਿਹੜੀ ਆਇਲ ਨੂੰ ਬਾਹਰ ਆਉਣ ਤੋਂ ਰੋਕੇਗੀ, ਆਇਲ ਨੂੰ ਲੀਕ ਹੋਣ ਤੋਂ ਰੋਕੇਗੀ। ਉਹ ਕਿੱਥੇ ਚ ਹੋਏਗੀ, ਬਿਟਵੀਨ ਦੀ ਸਿਲੰਡਰ ਐਂਡ ਦੀ ਪਿਸਟਨ, ਸਿਲੰਡਰ ਦੇ ਵਿਚਕਾਰ ਤੇ ਪਿਸਟਨ ਦੇ ਵਿਚਕਾਰ
ਇੱਕ ਰਬੜ ਦੀ ਸੀਲਿੰਗ ਰਿੰਗ ਹੋਏਗੀ। ਇਹ ਤੁਹਾਨੂੰ ਪਤਾ ਲੱਗ ਗਿਆ ਹੋਏਗਾ ਹੁਣ ਤੱਕ, ਜਿੱਥੇ ਵੀ ਅਸੀਂ ਹਾਈਡ੍ਰੋਲਿਕ ਆਇਲ ਯੂਜ ਕਰਾਂਗੇ ਉੱਥੇ ਅਸੀਂ ਸੀਲਿੰਗ ਪਰਪਸ ਦੇ ਲਈ ਕੋਈ ਏਦਾਂ ਦੀ ਚੀਜ਼ ਜ਼ਰੂਰ ਯੂਜ ਕਰਾਂਗੇ ਜਿਹੜੀ ਆਇਲ ਨੂੰ ਲੀਕ ਨਾ ਹੋਣ ਦੇਵੇ। ਸੋ ਕੰਸਟਰਕਸ਼ਨ ਚ ਅਸੀਂ ਕੀ ਪੜਿਆ, ਇੱਕ ਕੈਲੀਬਰ ਹੈ ਜਿਹੜਾ ਆਪਣੀ ਜਗ੍ਹਾ ਤੇ ਫਿਕਸ ਹੈ, ਉਹਦੇ ਅੰਦਰ ਦੋ ਪਿਸਟਨ ਨੇ, ਦੋਨਾਂ ਪਿਸਟਨ ਦੇ ਨਾਲ ਇੱਕ ਇੱਕ ਰਬੜ ਪੈਡ ਅਟੈਚ ਹੈ, ਤੇ ਰਬੜ ਪੈਡ ਦੇ ਵਿਚਕਾਰ ਕੀ ਹੈ, ਇੱਕ ਡਿਸਕ ਹੈ ਜਿਹੜੀ ਰਿਵੋਲਵ ਕਰਦੀ ਪਈ ਹੈ, ਤੇ ਉਹ ਰਿਵੋਲਵ ਕਿਹਦੇ ਨਾਲ ਕਰਦੀ ਪਈ ਹੈ, ਉਹ ਵੀਲ ਹੱਬ ਦੇ ਨਾਲ ਜੁਆਇਨ ਕੀਤੀ ਗਈ ਹੈ। ਤੇ ਜਿਹੜੇ ਕੈਲੀਪਰ ਨੇ ਇਹਨਾਂ ਨੂੰ ਕਿਹਦੇ ਨਾਲ ਜੁਆਇਨ ਕੀਤਾ ਗਿਆ, ਇਹਨਾਂ ਨੂੰ ਸਟੱਬ ਐਕਸਲ ਦੇ ਨਾਲ ਜੁਆਇਨ ਕੀਤਾ ਗਿਆ। ਇਹਦੇ ਵਿੱਚ ਜਿਹੜੀ ਖਾਲੀ ਸਪੇਸ ਹੈ ਉਸ ਖਾਲੀ ਸਪੇਸ ਨੂੰ ਕਿੰਨੇ ਭਰਨਾ ਹੈ, ਉਸ ਖਾਲੀ ਸਪੇਸ ਨੂੰ ਭਰਨਾ ਹਾਈਡ੍ਰੋਲਿਕ ਆਇਲ ਨੇ। ਹਾਈਡ੍ਰੋਲਿਕ ਆਇਲ ਕਿੱਥੋਂ ਆਏਗਾ, ਫਲੂਇਡ ਇਨਲੈਟ ਤੋਂ ਆਏਗਾ, ਜਿੱਥੋਂ ਤੇਲ ਆਏਗਾ ਉਸ ਜਗ੍ਹਾ ਤੋਂ ਹਾਈਡ੍ਰੋਲਿਕ ਆਇਲ ਅੰਦਰ ਐਂਟਰ ਕਰੇਗਾ। ਸੋ ਹੁਣ ਅਸੀਂ ਗੱਲ ਕਰਾਂਗੇ ਵਰਕਿੰਗ ਦੀ, ਵੀ ਇਹ ਜਿਹੜੀ ਹਾਈਡ੍ਰੋਲਿਕ ਬ੍ਰੇਕ ਹੈ ਆਪਣੀ, ਸੋਰੀ ਜਿਹੜੀ ਡਿਸਕ ਬ੍ਰੇਕ ਹੈ ਉਹ ਕੰਮ ਕਿੱਦਾਂ ਕਰਦੀ ਹੈ, ਡਿਸਕ ਬ੍ਰੇਕ ਦੇ ਕੰਮ ਕਰਨ ਦਾ ਪ੍ਰਿੰਸੀਪਲ ਕੀ ਹੈ। ਵੈਨ ਬ੍ਰੇਕਸ ਆਰ ਅਪਲਾਈਡ ਹਾਈਡ੍ਰੋਲਿਕਲੀ ਐਕਚੁਏਟਿਡ ਪਿਸਟਨ ਮੂਵਸ ਦੀ ਫ੍ਰਿਕਸ਼ਨ ਪੈਡਸ ਇਨਟੂ ਕੰਟੈਕਟ ਵਿਦ ਦੀ ਡਿਸਕ ਅਪਲਾਈਂਗ ਇਕੁਅਲ ਐਂਡ ਓਪੋਜ਼ਿਟ ਫੋਰਸਿਸ ਔਨ ਦੀ ਡਿਸਕ। ਕਹਿੰਦੇ ਜਦੋਂ ਵੀ ਬ੍ਰੇਕਸ ਨੂੰ ਅਪਲਾਈ ਕੀਤਾ ਜਾਂਦਾ ਹੈ, ਜਦੋਂ ਵੀ ਬ੍ਰੇਕਸ ਲਗਾਈਆਂ ਜਾਂਦੀਆਂ ਹੈ, ਉਦੋਂ ਕੀ ਹੁੰਦਾ ਹੈ, ਜਿਹੜੇ ਹਾਈਡ੍ਰੋਲਿਕਲੀ ਐਕਚੁਏਟਿਡ ਪਿਸਟਨ ਨੇ ਨਾ, ਉਹ ਕੀ ਕਰਦੇ ਨੇ, ਮੂਵ ਦੀ ਫ੍ਰਿਕਸ਼ਨ ਪੈਡਸ ਇਨਟੂ ਕੰਟੈਕਟ ਵਿਦ ਦੀ ਡਿਸਕ। ਮਤਲਬ ਉਹ ਕੀ ਕਹਿਣਾ ਚਾਹੁੰਦੇ ਨੇ ਵੀ ਜਦੋਂ ਵੀ ਬ੍ਰੇਕਸ ਅਸੀਂ ਅਪਲਾਈ ਕਰਾਂਗੇ, ਡਿਸਕ ਬ੍ਰੇਕ ਦੇ ਕੇਸ ਦੇ ਵਿੱਚ ਜਦੋਂ ਵੀ ਅਸੀਂ ਬ੍ਰੇਕ ਨੂੰ ਅਪਲਾਈ ਕਰਾਂਗੇ, ਜਿਹੜੇ ਪਿਸਟਨ ਲੱਗੇ ਨੇ ਉਹ ਪਿਸਟਨ ਕਿਹੜੇ ਨੇ, ਹਾਈਡ੍ਰੋਲਿਕਲੀ ਐਕਚੁਏਟਿਡ। ਮਤਲਬ ਜਿਹੜਾ ਹਾਈਡ੍ਰੋਲਿਕ ਆਇਲ ਹੈ ਉਹ ਕੀ ਕਰੇਗਾ, ਪਿਸਟਨ ਨੂੰ ਐਕਚੁਏਟ ਕਰੇਗਾ। ਪਿਸਟਨ ਜਦੋਂ ਮੂਵ ਕਰਨਗੇ ਉਹ ਹਾਈਡ੍ਰੋਲਿਕ ਆਇਲ ਦੀ ਫੋਰਸ ਦੇ ਨਾਲ ਮੂਵ ਕਰਨਗੇ, ਉਹ ਆਪਣੇ ਆਪ ਮੂਵ ਨਹੀਂ ਕਰ ਸਕਦੇ। ਹਾਈਡ੍ਰੋਲਿਕਲੀ ਐਕਚੁਏਟਿਡ ਪਿਸਟਨ ਮੂਵ ਦੀ ਫ੍ਰਿਕਸ਼ਨ ਪੈਡਸ, ਉਹ ਕੀ ਕਰੇਗਾ, ਜਿਹੜੇ ਪਿਸਟਨ ਦੇ ਨਾਲ ਜੇ ਪਿਸਟਨ ਮੂਵ ਕਰਨਾ ਹੈ ਤੇ ਨਾਲ ਫ੍ਰਿਕਸ਼ਨ ਪੈਡ ਵੀ ਮੂਵ ਕਰਨੇ ਨੇ। ਇਹ ਜਿਹੜੇ ਪਿਸਟਨ ਲੱਗੇ ਨੇ ਇਹ ਪਿਸਟਨ ਕਿਹੜੇ ਨੇ, ਜਿਹੜੇ ਹਾਈਡ੍ਰੋਲਿਕਲੀ ਐਕਚੁਏਟਿਡ ਨੇ। ਹਾਈਡ੍ਰੋਲਿਕਲੀ ਐਕਚੁਏਟ ਮਤਲਬ ਇਹਦੇ ਤੇ ਹਾਈਡ੍ਰੋਲਿਕ ਆਇਲ ਪ੍ਰੈਸ਼ਰ ਪਾਏਗਾ ਤੇ ਫਿਰ ਇਹ ਪਿਸਟਨ ਮੂਵ ਕਰਨਗੇ। ਤੇ ਪਿਸਟਨ ਦੇ ਨਾਲ ਕੀ ਅਟੈਚ ਨੇ, ਪੈਡ ਅਟੈਚ ਨੇ। ਇੱਧਰ ਵੀ ਪੈਡ ਅਟੈਚ ਹੈ, ਇੱਧਰ ਵੀ ਪੈਡ ਅਟੈਚ ਹੈ। ਜੇ ਅਸੀਂ ਇਸ ਪਿਸਟਨ ਦੀ ਗੱਲ ਕਰਦੇ ਹਾਂ ਇਹਦੇ ਨਾਲ ਵੀ ਪੈਡ ਅਟੈਚ ਕਰਤਾ, ਜੇ ਅਸੀਂ ਇਸ ਪਿਸਟਨ ਦੀ ਗੱਲ ਕਰਦੇ ਹਾਂ ਇਹਦੇ ਨਾਲ ਵੀ ਪੈਡ ਅਟੈਚ ਕਰਤਾ। ਦੋਨੋਂ ਪਿਸਟਨ ਦੇ ਨਾਲ ਪੈਡ ਅਟੈਚ ਨੇ। ਜਦੋਂ ਵੀ ਬ੍ਰੇਕਸ ਲਗਾਈਆਂ ਜਾਣਗੀਆਂ, ਜਿਹੜੇ ਹਾਈਡ੍ਰੋਲਿਕਲੀ ਐਕਚੁਏਟਿਡ ਪਿਸਟਨ ਨੇ ਉਹ ਕੀ ਕਰਨਗੇ, ਮੂਵ ਕਰਨਗੇ। ਕਿਹਨੂੰ ਮੂਵ ਕਰਨਗੇ, ਫ੍ਰਿਕਸ਼ਨ ਪੈਡ ਨੂੰ ਮੂਵ ਕਰਨਗੇ। ਪਿਸਟਨ ਆਪ ਤੇ ਮੂਵ ਹੋਏਗਾ ਹੀ ਹੋਏਗਾ, ਨਾਲ ਫ੍ਰਿਕਸ਼ਨ ਪੈਡ ਨੂੰ ਵੀ ਮੂਵ ਕਰੇਗਾ। ਜਦੋਂ ਫ੍ਰਿਕਸ਼ਨ ਪੈਡ ਮੂਵ ਕਰੇਗਾ ਉਹ ਕੀ ਕਰੇਗਾ, ਕੰਟੈਕਟ ਵਿੱਚ ਆਏਗਾ। ਕਿਹਦੇ ਕੰਟੈਕਟ ਵਿੱਚ ਆਏਗਾ, ਡਿਸਕ ਦੇ ਕੰਟੈਕਟ ਦੇ ਵਿੱਚ ਆਏਗਾ। ਉਹ ਸਿੰਪਲ ਜੀ ਗੱਲ ਹੈ, ਤੁਸੀਂ ਦੇਖ ਸਕਦੇ ਹੋ ਵੀ ਜਦੋਂ ਪਿਸਟਨ ਨੇ ਮੂਵ ਕਰਨਾ, ਪਿਸਟਨ ਨੇ ਹਮੇਸ਼ਾ ਇੱਧਰ ਨੂੰ ਮੂਵ ਕਰਨਾ, ਅੰਦਰ ਨੂੰ ਮੂਵ ਕਰਨਾ, ਬਾਹਰ ਨੂੰ ਮੂਵ ਨਹੀਂ ਕਰਨਾ, ਕਿਉਂਕਿ ਹਾਈਡ੍ਰੋਲਿਕ ਆਇਲ ਨੇ ਪ੍ਰੈਸ਼ਰ ਅੰਦਰ ਨੂੰ ਇਹਦੇ ਤੇ ਪਾਉਣਾ। ਜਦੋਂ ਪਿਸਟਨ ਮੂਵ ਕਰੇਗਾ ਤੇ ਹਾਈਡ੍ਰੋਲਿਕ ਪੈਡ ਵੀ ਨਾਲ ਮੂਵ ਕਰੇਗਾ, ਤੇ ਜਦੋਂ ਹਾਈਡ੍ਰੋਲਿਕ ਪੈਡ ਮੂਵ ਕਰੇਗਾ ਉਹ ਕੀ ਕਰੇਗਾ, ਡਿਸਕ ਵੱਲ ਨੂੰ ਮੂਵ ਕਰਾਉਣ ਦੀ ਕੋਸ਼ਿਸ਼ ਕਰੇਗਾ। ਡਿਸਕ ਵੱਲ ਮੂਵ ਕਰਨ ਦਾ ਮਤਲਬ ਕੀ ਹੋਏਗਾ, ਡਿਸਕ ਨੂੰ ਰੋਕਣ ਦੀ ਕੋਸ਼ਿਸ਼ ਕਰੇਗਾ। ਅਪਲਾਈਂਗ ਇਕੁਅਲ ਐਂਡ ਓਪੋਜ਼ਿਟ ਫੋਰਸ ਔਨ ਦੀ ਡਿਸਕ, ਤੇ ਇਹਦੇ ਨਾਲ ਕੀ ਹੋਏਗਾ, ਦੋਨੋਂ ਪੈਡ ਜਿਹੜੇ ਹੋਣਗੇ ਨਾ ਉਹ ਇਕੁਅਲ ਫੋਰਸ ਪਾਉਣਗੇ, ਇਕੁਅਲ ਫੋਰਸ ਪਾਉਣਗੇ ਤੇ ਨਾਲੇ ਓਪੋਜ਼ਿਟ ਫੋਰਸ ਪਾਉਣਗੇ। ਜੇ ਇੱਕ ਪੈਡ ਲੈਫਟ ਸਾਈਡ ਤੇ ਫੋਰਸ ਪਾਉਂਦਾ ਪਿਆ, ਇਹ ਲੈਫਟ ਸਾਈਡ ਤੇ ਫੋਰਸ ਪਾਉਂਦਾ ਪਿਆ, ਤੇ ਇਹ ਪੈਡ ਕੀ ਕਰੇਗਾ, ਰਾਈਟ ਸਾਈਡ ਤੇ ਫੋਰਸ ਪਾਏਗਾ। ਸੋ ਜਿਹੜੀ ਡਿਸਕ ਰੋਟੇਟ ਕਰਦੀ ਪਈ ਹੈ ਉਹਦੇ ਤੇ ਇਕੁਅਲ ਤੇ ਓਪੋਜ਼ਿਟ ਫੋਰਸ ਪਈ, ਮਤਲਬ ਲੈਫਟ ਸਾਈਡ ਤੋਂ ਵੀ ਫੋਰਸ ਪਈ ਤੇ ਰਾਈਟ ਸਾਈਡ ਤੋਂ ਵੀ ਫੋਰਸ ਪਈ। ਤੇ ਉਹ ਜਿਹੜੀ ਫੋਰਸ ਪਈ ਨਾ ਉਹ ਇਕੁਅਲ ਪਈ, ਜਿੰਨੀ ਲੈਫਟ ਸਾਈਡ ਤੋਂ ਪਈ ਉਨੀ ਹੀ ਰਾਈਟ ਸਾਈਡ ਤੋਂ ਪਈ, ਕਿਉਂਕਿ ਦੋਨਾਂ ਦਾ ਸੋਰਸ ਜਿਹੜਾ ਸੀਗਾ ਹਾਈਡ੍ਰੋਲਿਕ ਆਇਲ ਉਹ ਸੇਮ ਸੀਗਾ, ਇੱਕੋ ਜਗ੍ਹਾ ਤੋਂ ਹਾਈਡ੍ਰੋਲਿਕ ਆਇਲ ਆਉਂਦਾ ਪਿਆ ਸੀਗਾ, ਇਸ ਕਰਕੇ ਜਿਹੜੀ ਫੋਰਸ ਪਈ ਉਹ ਇਕੁਅਲ ਪਈ ਤੇ ਓਪੋਜ਼ਿਟ ਪਈ। ਓਨ ਰਿਲੀਜ਼ਿੰਗ ਦੀ ਬ੍ਰੇਕਸ, ਜਦੋਂ ਅਸੀਂ ਬ੍ਰੇਕਸ ਨੂੰ ਰਿਲੀਜ਼ ਕਰਾਂਗੇ,
The rubber sealing ring act as a return spring and retract the piston and friction pads away from the disc. ਜਦੋਂ ਅਸੀਂ ਬ੍ਰੇਕਸ ਨੂੰ ਛੱਡਾਂਗੇ, ਜਦੋਂ ਅਸੀਂ ਬ੍ਰੇਕ ਪਹਿਲੇ ਆਪਾਂ ਜਦੋਂ ਬ੍ਰੇਕ ਅਪਲਾਈ ਕੀਤੀ ਉਦੋਂ ਪਿਸਟਨ ਅੰਦਰ ਨੂੰ ਮੂਵ ਕੀਤੇ, ਪੈਡਸ ਨੇ ਕੀ ਕੀਤਾ ਡਿਸਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤੇ ਜਦੋਂ ਅਸੀਂ ਬ੍ਰੇਕਸ ਛੱਡੀਆਂ ਉਦੋਂ ਕੀ ਹੋਈਆਂ, ਜਿਹੜੀਆਂ ਰਬੜ ਦੀਆਂ ਸੀਲਿੰਗ ਸੀਗੀਆਂ ਨਾ ਉਹਨਾਂ ਨੇ ਕਾਹਦਾ ਕੰਮ ਕੀਤਾ, ਉਹਨਾਂ ਨੇ ਇੱਕ ਤਰ੍ਹਾਂ ਦਾ ਰਿਟਰਨ ਸਪਰਿੰਗ ਦਾ ਕੰਮ ਕੀਤਾ। ਰਿਟਰਨ ਸਪਰਿੰਗ ਦਾ ਮਤਲਬ ਕੀ ਹੋਇਆ, ਜਿਹੜੇ ਪਿਸਟਨ ਅੱਗੇ ਨੂੰ ਮੂਵ ਕੀਤੇ ਸੀਗੇ ਉਹਨਾਂ ਨੂੰ ਵਾਪਸ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਕਿੰਨੇ ਕੋਸ਼ਿਸ਼ ਕੀਤੀ, ਜਿਹੜੀਆਂ ਰਬੜ ਦੀਆਂ ਆਪਾਂ ਸੀਲਸ ਲਗਾਈਆਂ ਸੀਗੀਆਂ ਉਹਨਾਂ ਰਬੜ ਸੀਲਸ ਨੇ ਕੀ ਕੀਤਾ, ਫ੍ਰਿਕਸ਼ਨ ਪੈਡਸ ਨੂੰ ਪਰੇ ਕੀਤਾ। ਫ੍ਰਿਕਸ਼ਨ ਪੈਡਸ ਦੇ ਪਰੇ ਹੋਣ ਦੇ ਨਾਲ ਕੀ ਹੋਇਆ, ਪਿਸਟਨ ਵੀ ਪਰੇ ਹੋ ਗਏ। ਜਦੋਂ ਪਿਸਟਨ ਪਰੇ ਹੋ ਗਏ ਤੇ ਇਹਦਾ ਮਤਲਬ ਬ੍ਰੇਕ ਜਿਹੜੀ ਹੈ ਉਹ ਰਿਲੀਜ਼ ਹੋ ਗਈ, ਠੀਕ ਹੈ। ਜਦੋਂ ਵੀ ਆਪਾਂ ਬ੍ਰੇਕ ਨੂੰ ਰਿਲੀਜ਼ ਕਰਾਂਗੇ ਪਿਸਟਨ ਆਪਣੇ ਆਪ ਪਿੱਛੇ ਜਾਣਗੇ, ਪਿਸਟਨ ਪਿੱਛੇ ਜਾਣਗੇ ਤੇ ਪੈਡ ਵੀ ਪਿੱਛੇ ਜਾਣਗੇ। ਉਹਨਾਂ ਦੇ ਪਿੱਛੇ ਜਾਣ ਦਾ ਕਾਰਨ ਕੀ ਸੀਗਾ, ਉਹਨਾਂ ਦੇ ਪਿੱਛੇ ਜਾਣ ਦਾ ਕਾਰਨ ਸੀਗਾ ਰਬੜ ਸੀਲਿੰਗ ਰਿੰਗਸ, ਜਿਹੜੀਆਂ ਆਪਾਂ ਰਬੜ ਸੀਲਿੰਗ ਰਿੰਗਸ ਲਗਾਈਆਂ ਸੀਗੀਆਂ। ਉਹਨਾਂ ਨੇ ਕਿਹਦਾ ਕੰਮ ਕੀਤਾ, ਉਹਨਾਂ ਨੇ ਕੰਮ ਕੀਤਾ ਰਿਟਰਨ ਸਪਰਿੰਗਸ ਦਾ। ਤੇ ਰਿਟਰਨ ਸਪਰਿੰਗਸ ਦਾ ਮਤਲਬ ਕੀ ਸੀਗਾ, ਜਿਹੜੇ ਉਹਨਾਂ ਨੂੰ ਪਿਸਟਨਸ ਨੂੰ ਵਾਪਸ ਆਪਣੀ ਜਗ੍ਹਾ ਤੇ ਲੈ ਕੇ ਗਏ। ਫੋਰ ਏ ਬ੍ਰੇਕ ਆਫ ਦਿਸ ਟਾਈਪ, ਜੇ ਆਪਾਂ ਇਸ ਟਾਈਪ ਦੀ ਬ੍ਰੇਕ ਦੀ ਗੱਲ ਕਰਦੇ ਹਾਂ ਤੇ ਫਾਰਮੂਲਾ ਕੀ ਬਣਦਾ, T ਇਜ ਇਕੁਅਲ ਟੂ 2μPAR। ਅਸੀਂ ਇਹ ਜਾਣਦੇ ਹਾਂ ਟੋਰਕ ਦਾ ਫਾਰਮੂਲਾ ਕੀ ਹੈ, ਟੋਰਕ ਦਾ ਫਾਰਮੂਲਾ ਫੋਰਸ ਇੰਟੂ ਡਿਸਟੈਂਸ। ਇਹ ਅਸੀਂ ਪਹਿਲੇ ਵੀ ਪੜ੍ਹ ਚੁੱਕੇ ਹਾਂ, ਟੋਰਕ ਦਾ ਜਿਹੜਾ ਫਾਰਮੂਲਾ ਹੈ ਉਹ ਹੈ ਫੋਰਸ ਇੰਟੂ ਡਿਸਟੈਂਸ। ਤੇ ਫੋਰਸ ਕੀ ਹੁੰਦੀ ਹੈ, ਜੇ ਆਪਾਂ ਪ੍ਰੈਸ਼ਰ ਦੀ ਮੀਨ ਚ ਗੱਲ ਕਰੀਏ, ਪ੍ਰੈਸ਼ਰ ਇਜ ਇਕੁਅਲ ਟੂ ਫੋਰਸ ਅਪੋਨ ਏਰੀਆ, ਤੇ ਫੋਰਸ ਕੀ ਹੋ ਗਿਆ, ਫੋਰਸ ਹੋ ਗਿਆ ਪ੍ਰੈਸ਼ਰ ਇੰਟੂ ਏਰੀਆ। ਜਦੋਂ ਵੀ ਆਪਾਂ ਟੋਰਕ ਪੜ੍ਹਦੇ ਹਾਂ, ਟੋਰਕ ਦੇ ਵਿੱਚ ਕੀ ਪੜ੍ਹਦੇ ਹਾਂ, ਫੋਰਸ ਇੰਟੂ ਪਰਪੈਂਡੀਕੁਲਰ ਡਿਸਟੈਂਸ। ਜਿਹੜਾ ਐਫ ਏ ਉਹ ਫੋਰਸ ਏ ਤੇ ਜਿਹੜਾ ਆਰ ਏ ਉਹ ਪਰਪੈਂਡੀਕੁਲਰ ਡਿਸਟੈਂਸ ਏ। ਤੇ ਹੁਣ ਜੇ ਆਪਾਂ ਐਫ ਦੀ ਗੱਲ ਕਰਦੇ ਪਏ ਹਾਂ ਇੱਥੇ, ਫੋਰਸ ਦੀ ਗੱਲ ਕਰਦੇ ਪਏ ਹਾਂ, ਤੇ ਪ੍ਰੈਸ਼ਰ ਕੀ ਹੁੰਦਾ, ਪ੍ਰੈਸ਼ਰ ਹੁੰਦਾ ਫੋਰਸ ਅਪੋਨ ਏਰੀਆ, ਤੇ ਉੱਥੋਂ ਫੋਰਸ ਦਾ ਫਾਰਮੂਲਾ ਕੀ ਲਿਖ ਨਿਕਲ ਆਇਆ, ਪ੍ਰੈਸ਼ਰ ਇੰਟੂ ਏਰੀਆ। ਤੋ ਅਸੀਂ ਟੀ ਨੂੰ ਕੀ ਲਿਖ ਸਕਦੇ ਹਾਂ, ਟੀ ਨੂੰ ਅਸੀਂ ਲਿਖ ਸਕਦੇ ਹਾਂ ਪੀ ਇੰਟੂ ਏ ਇੰਟੂ ਆਰ। ਐਫ ਦੀ ਜਗ੍ਹਾ ਤੇ ਆਪਾਂ ਕੀ ਲਿਖਤਾ, ਐਫ ਦੀ ਜਗ੍ਹਾ ਤੇ ਆਪਾਂ ਲਿਖਤਾ ਪੀ ਇੰਟੂ ਏ, ਪ੍ਰੈਸ਼ਰ ਇੰਟੂ ਏਰੀਆ, ਤੇ ਆਰ ਕੀ ਏ, ਆਰ ਏ ਡਿਸਟੈਂਸ। ਸੋ ਟੀ ਕੀ ਬਣ ਗਿਆ ਸਾਡਾ, ਟੀ ਬਣ ਗਿਆ ਪੀ ਏ ਪੀ ਇੰਟੂ ਏ ਇੰਟੂ ਆਰ। ਇੱਥੇ ਅਸੀਂ ਇਹੀ ਲਿਖਿਆ, ਟੀ ਕੀ ਲਿਖਤਾ ਆਪਾਂ, ਪੀ ਇੰਟੂ ਏ ਇੰਟੂ ਆਰ। ਟੀ ਕੀ ਬਣ ਗਿਆ, 2μPAR। ਤੇ ਮਿਊ ਕੀ ਚੀਜ਼ ਹੈ, ਮਿਊ ਹੈ ਜੀ ਕੋਫੀਸ਼ੀਐਂਟ ਆਫ ਫ੍ਰਿਕਸ਼ਨ। ਜਿਹੜਾ ਅਸੀਂ ਮਟੀਰੀਅਲ ਯੂਜ਼ ਕਰਦੇ ਪਏ ਆ ਨਾ ਪੈਡ ਦਾ, ਉਹ ਜਿਹੜਾ ਪੈਡ ਦਾ ਮਟੀਰੀਅਲ ਹੈ ਉਸ ਉਹਦੇ ਕੋਫੀਸ਼ੀਐਂਟ ਆਫ ਫ੍ਰਿਕਸ਼ਨ ਦੀ ਵੈਲਿਊ ਹੈ ਮਿਊ, ਠੀਕ ਹੈ। ਅਲੱਗ ਅਲੱਗ ਤਰ੍ਹਾਂ ਦੇ ਮਟੀਰੀਅਲ ਦੀ ਕੋਫੀਸ਼ੀਐਂਟ ਆਫ ਫ੍ਰਿਕਸ਼ਨ ਦੀ ਵੈਲਿਊ ਅਲੱਗ ਅਲੱਗ ਹੁੰਦੀ ਹੈ। ਆਪਾਂ ਮਿਊ ਦੀ ਵੈਲਿਊ ਪੜ੍ਹੀ ਹੋਏਗੀ, ਕਿਸੇ ਦੀ 0.28 ਹੈ, ਕਿਸੇ ਦੀ 0.3 ਹੈ। ਤੁਸੀਂ ELD ਦੇ ਵਿੱਚ ਜਦੋਂ ਕਲੱਚ ਚੈਪਟਰ ਪੜ੍ਹੋਗੇ ਉਹਦੇ ਚ ਤੁਸੀਂ ਮਿਊ ਪੜ੍ਹੋਗੇ ਵੀ ਕੋਫੀਸ਼ੀਐਂਟ ਆਫ ਫ੍ਰਿਕਸ਼ਨ ਕੀ ਚੀਜ਼ ਹੈ, ਠੀਕ ਹੈ। 2 ਦੇ ਕੋਨਸਟੈਂਟ ਹੋ ਗਿਆ, ਮਿਊ ਹੋ ਗਿਆ ਕੋਫੀਸ਼ੀਐਂਟ ਆਫ ਫ੍ਰਿਕਸ਼ਨ। ਪੀ ਕੀ ਹੈ, ਪੀ ਹੈ ਫਲੂਇਡ ਦਾ ਪ੍ਰੈਸ਼ਰ, ਜਿਹੜਾ ਫਲੂਇਡ ਹਾਈਡ੍ਰੋਲਿਕ ਆਇਲ ਜਿਹੜਾ ਪਿੱਛੋਂ ਆਉਂਦਾ ਪਿਆ ਉਹਦਾ ਪ੍ਰੈਸ਼ਰ ਕਿੰਨਾ, ਉਹ ਹੈ ਪੀ। ਏ ਕੀ ਹੈ, ਏ ਜੀ ਏਰੀਆ ਆਫ ਕ੍ਰੋਸ ਸੈਕਸ਼ਨ ਆਫ ਵਨ ਪਿਸਟਨ, ਇੱਕ ਪਿਸਟਨ ਦਾ ਕ੍ਰੋਸ ਸੈਕਸ਼ਨ ਦਾ ਏਰੀਆ ਕਿੰਨਾ, ਉਹ ਹੈ ਜੀ ਏ। ਉਹਨੂੰ ਅਸੀਂ ਏ ਨਾਲ ਡੋਨੇਟ ਕਰਦੇ ਹਾਂ। ਏ ਕੀ ਬਣ ਗਿਆ ਸਾਡਾ, ਕ੍ਰੋਸ ਸੈਕਸ਼ਨਲ ਏਰੀਆ ਆਫ ਵਨ ਪਿਸਟਨ, ਵੀ ਇੱਕ ਪਿਸਟਨ ਦਾ ਏਰੀਆ ਕਿੰਨਾ ਹੋਏਗਾ। ਤੇ ਆਰ ਕੀ ਹੈ, ਆਰ ਇਜ ਦੀ ਡਿਸਟੈਂਸ ਆਫ ਲੋਂਗੀਟੂਡਨਲ ਐਕਸਿਸ ਆਫ ਦੀ ਪਿਸਟਨ ਫਰੋਮ ਦੀ ਵੀਲ ਐਕਸਿਸ, ਜਿਹੜਾ ਵੀਲ ਐਕਸਿਸ ਹੈ ਉਹਦੇ ਤੋਂ ਕਿੰਨਾ ਡਿਸਟੈਂਸ ਹੈ ਪਿਸਟਨ ਦਾ, ਵੀਲ ਐਕਸਿਸ ਤੋਂ ਪਿਸਟਨ ਕਿੰਨਾ ਦੂਰ ਹੈ। ਅਸੀਂ ਜਦੋਂ ਵੀ ਟੋਰਕ ਕੈਲਕੂਲੇਟ ਕਰਦੇ ਹਾਂ ਤੇ ਉਹਦੇ ਚ ਇੱਕ ਡਿਸਟੈਂਸ ਜ਼ਰੂਰ ਰੱਖਦੇ ਹਾਂ, ਜਿਹਨੂੰ ਅਸੀਂ ਐਫ ਇੰਟੂ ਡੀ ਨਾਲ ਲਿਖ ਲਈਏ, ਕਈ ਵਾਰੀ ਇਹਨਾਂ ਨੇ ਇਹ ਚ ਆਰ ਦੇ ਨਾਲ ਮੈਂਸ਼ਨ ਕਰਤਾ। ਆਰ ਕੀ ਹੋ ਗਿਆ, ਇੱਕ ਤਰ੍ਹਾਂ ਡਿਸਟੈਂਸ ਹੋ ਗਿਆ। ਤੇ ਫਾਰਮੂਲਾ ਕੀ ਬਣ ਗਿਆ ਸਾਡਾ, ਟੀ ਇਜ ਇਕੁਅਲ ਟੂ 2μPAR।
ER ਕਿੱਥੋਂ ਆਇਆ? ਇਹ ਤੁਹਾਨੂੰ ਮੈਂ ਦੱਸਦਾ, ਟੋਰਕ ਦੇ ਫਾਰਮੂਲੇ ਤੋਂ ਆਇਆ, ਫੋਰਸ ਇਨਟੂ ਡਿਸਟੈਂਸ ਤੋਂ ਆਇਆ। ਮਿਊ ਕੀ ਹੈ? ਕੋਫੀਸ਼ੀਐਂਟ ਆਫ ਫ੍ਰਿਕਸ਼ਨ, 2 ਕੋਨਸਟੈਂਟ ਹੈ, ਟੀ ਟੋਰਕ ਹੈ। ਜੇ ਪੀ ਦੀ ਗੱਲ ਕਰਦੇ ਹਾਂ ਤੇ ਪੀ ਕੀ ਹੈ? ਪ੍ਰੈਸ਼ਰ ਹੈ, ਫਲੂਇਡ ਪ੍ਰੈਸ਼ਰ ਜਿਹੜਾ ਫਲੂਇਡ ਅਪਲਾਈ ਕਰਦਾ ਪਿਆ। ਏ ਕੀ ਹੈ? ਕ੍ਰੋਸ ਸੈਕਸ਼ਨਲ ਏਰੀਆ ਆਫ 1 ਪਿਸਟਨ। ਆਰ ਕੀ ਹੈ? ਡਿਸਟੈਂਸ ਕਿੰਨਾ ਹੈ ਵੀਲ ਐਕਸਿਸ ਤੋਂ ਪਿਸਟਨ ਦਾ, ਡਿਸਟੈਂਸ ਕਿੰਨਾ ਹੈ? ਓ ਹੈ ਜੀ ਆਰ। ਸੋ ਇਹ ਸੀਗੀ ਵਰਕਿੰਗ, ਵੀ ਪਿਸਟਨ ਆਪਣਾ ਡਿਸਕ ਬ੍ਰੇਕ ਸਾਡੀ ਵਰਕ ਕਿੱਦਾਂ ਕਰਦੀ ਹੈ। ਹੁਣ ਆਪਾਂ ਗੱਲ ਕਰਾਂਗੇ ਟਾਈਪਸ ਆਫ ਡਿਸਕ ਬ੍ਰੇਕਸ ਦੀ, ਵੀ ਡਿਸਕ ਬ੍ਰੇਕ ਦੀਆਂ ਟਾਈਪਸ ਕਿਹੜੀਆਂ ਕਿਹੜੀਆਂ ਨੇ। ਦੇਅਰ ਆਰ 3 ਟਾਈਪਸ ਆਫ ਡਿਸਕ ਬ੍ਰੇਕ ਮਕੈਨਿਜ਼ਮ। ਟੋਟਲ 3 ਤਰੀਕੇ ਦੀਆਂ ਡਿਸਕ ਬ੍ਰੇਕ ਮਕੈਨਿਜ਼ਮ ਨੇ, ਜਿਹਦੇ ਸਭ ਤੋਂ ਪਹਿਲੀ ਆਉਂਦੀ ਹੈ ਅਪੋਜ ਪਿਸਟਨ ਟਾਈਪ, ਦੂਸਰੀ ਜਿਹੜੀ ਆਉਂਦੀ ਹੈ ਉਹ ਆਉਂਦੀ ਹੈ 2 ਪਿਸਟਨ ਫਲੋਟਿੰਗ ਕੈਲੀਪਰ ਯੋਕ ਟਾਈਪ ਡਿਸਕ ਬ੍ਰੇਕ ਮਕੈਨਿਜ਼ਮ, ਤੇ ਤੀਜੇ ਨੰਬਰ ਤੇ ਜਿਹੜਾ ਆਉਂਦਾ ਉਹ ਜੀ ਸਿੰਗਲ ਪਿਸਟਨ ਫਲੋਟਿੰਗ ਕੈਲੀਪਰ ਟਾਈਪ ਡਿਸਕ ਬ੍ਰੇਕ। ਅੱਜ ਅਸੀਂ ਜੋ ਸਟੱਡੀ ਕੀਤਾ ਉਹ ਹੈ ਡਿਸਕ ਬ੍ਰੇਕ ਦੀ ਬੇਸਿਕ ਇੰਟਰੋਡਕਸ਼ਨ, ਵੀ ਕੰਸਟਰਕਸ਼ਨ ਕੀ ਹੈ ਤੇ ਵਰਕਿੰਗ ਕੀ ਹੈ। ਅੱਗੋ ਜਿਹੜੀਆਂ ਨੇ ਉਹ 3 ਅਲੱਗ ਅਲੱਗ ਟਾਈਪਸ ਨੇ, ਇੱਕ ਅਪੋਜ਼ਡ ਪਿਸਟਨ ਹੈ, ਦੂਸਰੀ ਜਿਹੜੀ ਹੈ ਉਹ 2 ਪਿਸਟਨ ਫਲੋਟਿੰਗ ਕੈਲੀਪਰ ਹੈ, ਤੀਜੀ ਜਿਹੜੀ ਹੈ ਉਹ ਸਿੰਗਲ ਪਿਸਟਨ ਫਲੋਟਿੰਗ ਕੈਲੀਪਰ ਹੈ। ਇਹ ਅਸੀਂ ਨੈਕਸਟ ਲੈਕਚਰ ਦੇ ਵਿੱਚ ਸਟੱਡੀ ਕਰਾਂਗੇ। ਫਿਲਹਾਲ ਆਪਾਂ ਹੁਣ ਸਟੱਡੀ ਕਰਦੇ ਹਾਂ ਐਡਵਾਂਟੇਜਿਸ ਕੀ ਨੇ ਡਿਸਕ ਬ੍ਰੇਕ ਦੀਆਂ ਤੇ ਡਿਸਐਡਵਾਂਟੇਜਿਸ ਕੀ ਨੇ ਡਿਸਕ ਬ੍ਰੇਕ ਦੀਆਂ। ਜੇ ਆਪਾਂ ਡਿਸਕ ਬ੍ਰੇਕ ਦੀ ਐਡਵਾਂਟੇਜ ਦੀ ਗੱਲ ਕਰਦੇ ਹਾਂ ਤੇ ਸਭ ਤੋਂ ਪਹਿਲੇ ਕੀ ਕਹਿੰਦੇ ਨੇ, ਇਟ ਇਜ਼ ਸਿੰਪਲ। ਵੀ ਜਿਹੜੀ ਡਿਸਕ ਬ੍ਰੇਕ ਨਾ, ਇਹਦੀ ਵਰਕਿੰਗ ਜਿਹੜੀ ਹੈ ਕੰਸਟਰਕਸ਼ਨ ਵੀ ਸਿੰਪਲ ਹੈ ਤੇ ਵਰਕਿੰਗ ਵੀ ਸਿੰਪਲ ਹੈ। ਤੁਸੀਂ ਕੰਸਟਰਕਸ਼ਨ ਤੇ ਵਰਕਿੰਗ ਦੇਖ ਹੀ ਲਈਏ ਵੀ ਕਿੰਨੀ ਕੁ ਸਿੰਪਲ ਇਹਦੀ ਵਰਕਿੰਗ ਹੈ। ਕੁਛ ਨਹੀਂ ਹੈ, ਇੱਕ ਡਿਸਕ ਰੋਟੇਟ ਕਰਦੀ ਪਈ ਹੈ, ਉਹਨੂੰ ਕੋਈ ਚੀਜ਼ ਰੋਕਣ ਦੀ ਕੋਸ਼ਿਸ਼ ਕਰਦੀ ਪਈ ਹੈ। ਏਦਾਂ 2 ਪੈਡ ਲੱਗੇ ਨੇ, ਉਹ 2 ਪੈਡ ਕੀ ਕਰਦੇ ਪਏ ਨੇ? ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਪਏ ਨੇ। ਸੋ ਅਸੀਂ ਕੀ ਕਹਿ ਸਕਦੇ ਹਾਂ ਵੀ ਜਿਹੜੀ ਕੰਸਟਰਕਸ਼ਨ ਤੇ ਜਿਹੜੀ ਵਰਕਿੰਗ ਹੈ ਨਾ, ਉਹ ਡਿਸਕ ਬ੍ਰੇਕ ਦੀ ਬਿਲਕੁਲ ਸਿੰਪਲ ਹੈ। ਅੱਗੋਂ ਇਟ ਰਨਸ ਕੂਲਰ ਐਸ ਦੀ ਡਿਸਕ ਬ੍ਰੇਕ ਇਜ਼ ਫਿਟਡ ਆਊਟਸਾਈਡ, ਹੀਟ ਡਿਸੀਪੇਸ਼ਨ ਇਜ਼ ਮੋਰ ਐਸ ਕੰਪੇਅਰ ਟੂ ਡਰਮ ਬ੍ਰੇਕ। ਜੇ ਆਪਾਂ ਡਰਮ ਬ੍ਰੇਕ ਦੀ ਗੱਲ ਕਰਦੇ ਹਾਂ ਨਾ, ਡਰਮ ਬ੍ਰੇਕ ਲੱਗਦੀ ਟਾਇਰ ਦੇ ਅੰਦਰ, ਵੀਲ ਦੇ ਅੰਦਰ, ਸੋਰੀ ਟਾਇਰ ਨਹੀਂ, ਵੀਲ ਦੇ ਅੰਦਰ, ਵੀਲ ਦੇ ਅੰਦਰ ਲੱਗਦੀ ਹੈ। ਇਸ ਕਰਕੇ ਉਹਦੇ ਚੋਂ ਹੀਟ ਜਿਹੜੀ ਡਿਸੀਪੇਸ਼ਨ ਹੈ ਉਹ ਮੁਸ਼ਕਲ ਹੋ ਸਕਦੀ ਹੈ, ਪਰ ਜਿਹੜੀ ਡਿਸਕ ਬ੍ਰੇਕ ਹੈ, ਇਹ ਡਿਸਕ ਬ੍ਰੇਕ ਜਿਹੜੀ ਹੈ ਇਹ ਬਾਹਰ ਲੱਗਦੀ ਹੈ, ਇਸ ਕਰਕੇ ਇਹਦੇ ਚੋਂ ਜਿਹੜੀ ਹੀਟ ਹੈ ਉਹਨੂੰ ਜ਼ਿਆਦਾ ਜਲਦੀ ਅਸੀਂ ਬਾਹਰ ਕੱਢ ਸਕਦੇ ਹਾਂ। ਇਹ ਵੀ ਇੱਕ ਤਰ੍ਹਾਂ ਐਡਵਾਂਟੇਜ ਹੋ ਗਿਆ ਡਿਸਕ ਬ੍ਰੇਕ ਦਾ। ਡਿਸਕ ਬ੍ਰੇਕ ਜਿਹੜੀ ਹੈ ਉਹਦੇ 'ਚ ਤੁਸੀਂ ਦੇਖਿਆ ਹੋਏਗਾ, ਤੁਸੀਂ ਬਾਈਕ ਦੇ ਵਿੱਚ ਡਿਸਕ ਬ੍ਰੇਕ ਲੱਗੀ ਦੇਖੀ ਹੋਏਗੀ, ਈਵਨ ਅੱਜ ਕੱਲ੍ਹ ਬੁਲਟ ਦੇ ਵਿੱਚ ਵੀ ਡਿਸਕ ਬ੍ਰੇਕ ਲੱਗਣੀ ਸ਼ੁਰੂ ਹੋ ਗਈ ਹੈ। ਤੁਸੀਂ ਦੇਖਿਆ ਹੋਏਗਾ ਜਿਹੜੀ ਡਿਸਕ ਬ੍ਰੇਕ ਹੈ ਨਾ, ਉਹ ਇੱਕ ਪਲੇਟ ਇੱਕ ਤਰ੍ਹਾਂ ਦੀ, ਡਿਸਕ ਇੱਕ ਤਰ੍ਹਾਂ ਦੀ, ਉਹ ਬਾਹਰ ਲੱਗੀ ਹੈ, ਅੰਦਰ ਨਹੀਂ ਲੱਗੀ ਵੀਲ ਦੇ ਬਾਹਰ ਲੱਗੀ ਹੈ। ਇਸ ਕਰਕੇ ਉਹਦੇ ਚੋਂ ਜਿਹੜੀ ਹੀਟ ਡਿਸੀਪੇਟ ਕਰਨੀ ਨਾ, ਉਹ ਈਜ਼ੀ ਹੈ ਐਸ ਕੰਪੇਅਰ ਟੂ ਡਰਮ ਬ੍ਰੇਕ। ਇਹ ਵੀ ਇੱਕ ਤਰ੍ਹਾਂ ਦਾ ਐਡਵਾਂਟੇਜ ਹੋ ਗਿਆ। ਥਰਡ ਆ ਗਿਆ ਈਜ਼ੀ ਰਿਪਲੇਸਮੈਂਟ ਆਫ ਬ੍ਰੇਕ ਪੈਡਸ। ਜਿਹੜੇ ਬ੍ਰੇਕ ਪੈਡ ਨੇ ਉਹਨਾਂ ਨੂੰ ਰਿਪਲੇਸ ਕਰਨ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਉਂਦੀ, ਉਹਨੂੰ ਅਸੀਂ ਈਜ਼ਲੀ ਬ੍ਰੇਕ ਪੈਡ ਨੂੰ ਜਦੋਂ ਮਰਜ਼ੀ ਆਪਣਾ ਕੈਲੀਪਰ ਖੋਲ ਕੇ ਜਦੋਂ ਮਰਜ਼ੀ ਅਸੀਂ ਬ੍ਰੇਕ ਪੈਡ ਨੂੰ ਰਿਪਲੇਸ ਕਰ ਸਕਦੇ ਹਾਂ। ਇਹ ਵੀ ਇਹਦਾ ਐਡਵਾਂਟੇਜ ਹੋ ਗਿਆ। ਫੋਰਥ ਪੁਆਇੰਟ ਆ ਗਿਆ ਜੀ ਸੈਲਫ ਐਡਜਸਟਿੰਗ। ਦੀ ਪਿਸਟਨ ਡਿਊ ਟੂ ਪ੍ਰੈਸ਼ਰ ਆਫ ਬ੍ਰੇਕ ਓਇਲ ਪ੍ਰੈਸ ਦੀ ਪੈਡ ਅਗੇਂਸਟ ਦੀ ਰੋਟੇਟਿੰਗ ਡਿਸਕ ਫਰੋਮ ਓਪੋਜ਼ਿਟ ਸਾਈਡਸ। ਜਿਹੜੀ ਡਿਸਕ ਬ੍ਰੇਕ ਹੈ ਇਹ ਸੈਲਫ ਐਡਜਸਟਿੰਗ ਹੈ। ਸੈਲਫ ਐਡਜਸਟਿੰਗ ਦਾ ਮਤਲਬ ਕੀ ਹੈ? ਇਹ ਆਪਣੇ ਆਪ ਨੂੰ ਆਪਣੇ ਆਪ ਐਡਜਸਟ ਕਰ ਲੈਂਦੀ ਹੈ। ਇਸ ਕਰਕੇ ਇਹ ਵੀ ਇੱਕ ਤਰ੍ਹਾਂ ਦਾ ਡਿਸਕ ਬ੍ਰੇਕ ਦਾ ਐਡਵਾਂਟੇਜ ਹੋ ਗਿਆ। ਸੈਲਫ ਐਡਜਸਟਿੰਗ ਦਾ ਮਤਲਬ ਕੀ ਹੋਏਗਾ? ਆਪਣੇ ਆਪ ਨੂੰ ਖੁਦ ਹੀ ਐਡਜਸਟ ਕਰ ਦੇਣਾ। ਐਡਜਸਟ ਕਰਨ ਦਾ ਮਤਲਬ ਕੀ ਹੈ? ਦੀ ਪਿਸਟਨ ਡਿਊ ਟੂ ਪ੍ਰੈਸ਼ਰ ਆਫ ਬ੍ਰੇਕ ਓਇਲ ਪ੍ਰੈਸਿਸ ਦੀ ਪੈਡਸ ਅਗੇਂਸਟ ਦੀ ਰੋਟੇਟਿੰਗ ਡਿਸਕ ਫਰੋਮ ਦੀ ਓਪੋਜ਼ਿਟ ਸਾਈਡਸ। ਆਪਾਂ ਜਸਟ ਡਿਸਕ ਬ੍ਰੇਕ ਨੂੰ ਪ੍ਰੈਸ ਕਰਨਾ ਤੇ ਉਹ ਕਿੰਨਾ ਪ੍ਰੈਸ਼ਰ ਉਹਨਾਂ ਨੇ ਵੀਲ ਤੇ ਅਪਲਾਈ ਕਰਨਾ, ਰੋਟੇਟਿੰਗ ਡਿਸਕ ਤੇ ਅਪਲਾਈ ਕਰਨਾ, ਉਹ ਉਹਨਾਂ ਨੇ ਆਪਣੇ ਆਪ ਡਿਸਾਈਡ ਕਰ ਲੈਣਾ। ਉਹ ਕਿੱਦਾਂ? ਵੀ ਪ੍ਰੈਸ਼ਰ ਆਫ ਦੀ ਬ੍ਰੇਕ ਓਇਲ, ਜਿਹੜਾ ਬ੍ਰੇਕ ਓਇਲ ਦਾ ਪ੍ਰੈਸ਼ਰ ਹੈ ਉਹਦੇ ਨਾਲ ਉਹਨਾਂ ਨੇ ਆਪਣੇ ਆਪ ਡਿਸਾਈਡ ਕਰ ਲੈਣਾ ਵੀ ਕਦੋਂ ਕਿੰਨੇ ਫੋਰਸ ਦੇ ਨਾਲ ਵਹੀਕਲ ਨੂੰ ਰੋਕਣ ਦੀ ਕੋਸ਼ਿਸ਼ ਕਰਨੀ ਹੈ। ਇਹ ਤੇ ਹੋ ਗਈਆਂ ਐਡਵਾਂਟੇਜਿਸ, 4 ਐਡਵਾਂਟੇਜ ਸੀਗੀਆਂ। ਇੱਕ ਤੇ ਸਿੰਪਲ ਹੈ,
ਦੂਜੀ ਇਹਦੇ ਚ ਕੂਲਿੰਗ ਜਿਹੜੀ ਹੈ ਉਹ ਜ਼ਿਆਦਾ ਵਧੀਆ ਹੈ, ਰਿਪਲੇਸਮੈਂਟ ਆਫ ਬ੍ਰੇਕ ਪੈਡਸ ਵੀ ਹੈ, ਬ੍ਰੇਕ ਪੈਡ ਜਿਹੜੇ ਨੇ ਈਜ਼ੀਲੀ ਰਿਪਲੇਸ ਕੀਤੇ ਜਾ ਸਕਦੇ ਨੇ, ਤੇ ਚੌਥੀ ਗੱਲ ਕੀ ਸੀ ਐਡਵਾਂਟੇਜ ਦੀ, ਸੈਲਫ ਐਡਜਸਟਿੰਗ ਹੈ। ਜੇ ਆਪਾਂ ਡਿਸਐਡਵਾਂਟੇਜ ਦੀ ਗੱਲ ਕਰਦੇ ਹਾਂ, ਜੇ ਕਿਸੇ ਚੀਜ਼ ਦੇ ਫਾਇਦੇ ਨੇ ਤੇ ਉਸ ਚੀਜ਼ ਦੇ ਨੁਕਸਾਨ ਵੀ ਹੋਣਗੇ, ਆ ਮੈਂ ਤੁਹਾਨੂੰ ਹਰ ਲੈਕਚਰ ਚ ਦੱਸਦਾ। ਡਿਸਐਡਵਾਂਟੇਜ ਦੇ ਵਿੱਚ ਕੀ ਕਹਿੰਦੇ ਨੇ, ਹਾਇਰ ਪੈਡਲ ਪ੍ਰੈਸ਼ਰ ਇਜ਼ ਰਿਕੁਆਇਰਡ ਫਾਰ ਸਟਾਪਿੰਗ ਦੀ ਵਹੀਕਲ। ਜੇ ਡਿਸਕ ਬ੍ਰੇਕ ਆਪਾਂ ਅਪਲਾਈ ਕਰਨੀ ਹੈ ਨਾ, ਤੇ ਡਿਸਕ ਬ੍ਰੇਕ ਦੇ ਲਈ ਸਾਨੂੰ ਜਿਹੜਾ ਪੈਡਲ ਪ੍ਰੈਸ਼ਰ ਚਾਹੀਦਾ ਉਹ ਜ਼ਿਆਦਾ ਚਾਹੀਦਾ, ਕਿਉਂਕਿ ਆਪਾਂ ਕਿਸੇ ਡਿਸਕ ਨੂੰ ਰੋਕਣ ਦੀ ਕੋਸ਼ਿਸ਼ ਕਰਨੀ ਹੈ, ਕੋਈ ਡਿਸਕ ਰੋਟੇਟ ਕਰਦੀ ਪਈ ਹੈ ਉਹਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕਰਨੀ ਹੈ, ਇਸ ਕਰਕੇ ਉਹਦੇ ਵਾਸਤੇ ਜਿਹੜਾ ਪੈਡਲ ਪ੍ਰੈਸ਼ਰ ਚਾਹੀਦਾ ਉਹ ਜ਼ਿਆਦਾ ਚਾਹੀਦਾ। ਜਦੋਂ ਨਵੀਆਂ ਨਵੀਆਂ ਡਿਸਕ ਬ੍ਰੇਕਸ ਆਈਆਂ ਸੀਗੀਆਂ ਉਦੋਂ ਇਹ ਪ੍ਰੋਬਲਮ ਆਉਂਦੀ ਸੀਗੀ, ਬਟ ਹੁਣ ਇਸ ਪ੍ਰੋਬਲਮ ਨੂੰ ਕਵਰ ਕੀਤਾ ਜਾ ਚੁੱਕਾ ਹੈ। ਹਾਈਡ੍ਰੋਲਿਕ ਆਇਲ ਦੀ ਮਦਦ ਦੇ ਨਾਲ ਅਸੀਂ ਥੋੜੇ ਪ੍ਰੈਸ਼ਰ ਦੇ ਨਾਲ ਵੀ ਵਹੀਕਲ ਨੂੰ ਰੋਕਣ ਰੋਕ ਲੈਂਦੇ ਹਾਂ। ਪਹਿਲੇ ਪਹਿਲੇ ਪ੍ਰੋਬਲਮ ਆਈ ਸੀਗੀ ਜਦੋਂ ਨਵੀਆਂ ਨਵੀਆਂ ਡਿਸਕ ਬ੍ਰੇਕਸ ਆਈਆਂ ਸੀਗੀਆਂ, ਉਦੋਂ ਜਿਹੜਾ ਪੈਡਲ ਪ੍ਰੈਸ਼ਰ ਸੀਗਾ ਉਹ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਸੀਗਾ, ਬਟ ਹੁਣ ਇਹ ਪ੍ਰੋਬਲਮ ਨੂੰ ਓਵਰਕਮ ਕੀਤਾ ਜਾ ਚੁੱਕਿਆ, ਹੁਣ ਇੰਨੇ ਪ੍ਰੈਸ਼ਰ ਦੀ ਲੋੜ ਨਹੀਂ ਪੈਂਦੀ। ਅੱਗੋ ਕੀ ਕਹਿੰਦੇ, ਰੇਟ ਆਫ ਵੀਅਰ ਔਨ ਬ੍ਰੇਕ ਪੈਡਸ ਇਜ਼ ਹਾਇਰ। ਜਿਹੜੇ ਬ੍ਰੇਕ ਪੈਡ ਨੇ ਉਹਨਾਂ ਦਾ ਜਿਹੜਾ ਰੇਟ ਆਫ ਵੀਅਰ ਹੈ ਉਹ ਜ਼ਿਆਦਾ ਹੈ। ਹੁਣ ਦੇਖੋ ਕੋਈ ਡਿਸਕ ਘੁੰਮਦੀ ਪਈ ਹੈ, ਰੋਟੇਟ ਕਰਦੀ ਪਈ ਹੈ, ਮੈਟਲ ਦੀ ਡਿਸਕ ਹੈ, ਤੁਸੀਂ ਉਹਨੂੰ ਇੱਕਦਮ ਰੋਕਣ ਦੀ ਕੋਸ਼ਿਸ਼ ਕਰਨੀ ਹੈ। ਹੁਣ ਜਿਹੜੇ ਪੈਡ ਉਹਨੂੰ ਰੋਕਣ ਦੀ ਕੋਸ਼ਿਸ਼ ਕਰਨਗੇ, ਤੋ ਓਬਵੀਅਸ ਉਹ ਜਲਦੀ ਘਸਣਗੇ, ਕਿਉਂਕਿ ਕੋਈ ਚੀਜ਼ ਰੋਟੇਟ ਕਰਦੀ ਪਈ ਹੈ, ਇਸ ਘੁੰਮਦੀ ਹੋਈ ਚੀਜ਼ ਨੂੰ ਆਪਾਂ ਰੋਟੇਟ ਰੋਕਣਾ ਹੈ। ਰੋਕਣ ਦੇ ਲਈ ਉਹਨੂੰ ਜਿਹੜੀ ਚੀਜ਼ ਰੋਕਣ ਦੀ ਕੋਸ਼ਿਸ਼ ਕਰੇਗੀ, ਠੀਕ ਹੈ, ਜਿਹੜੀ ਚੀਜ਼ ਰੋਕਣ ਦੀ ਕੋਸ਼ਿਸ਼ ਕਰੇਗੀ ਉਹ ਤੇ ਘਸੇਗੀ ਘਸੇਗੀ। ਇਸ ਕਰਕੇ ਉਹਨਾਂ ਨੇ ਕੀ ਕਿਹਾ, ਤਾਂ ਵੀ ਇਹਦੇ ਚ ਜਿਹੜਾ ਵੀਅਰ ਹੈ ਨਾ, ਰੇਟ ਆਫ ਵੀਅਰ ਹੈ ਉਹ ਜ਼ਿਆਦਾ ਹੈ। ਜੇ ਆਪਾਂ ਥਰਡ ਪੁਆਇੰਟ ਦੀ ਗੱਲ ਕਰਦੇ ਹਾਂ, ਥਰਡ ਪੁਆਇੰਟ ਚੋਂ ਕੀ ਕਹਿੰਦੇ ਨੇ, ਪਾਰਕਿੰਗ ਬ੍ਰੇਕ ਅਟੈਚਮੈਂਟ ਇਜ਼ ਡਿਫੀਕਲਟ। ਜੇ ਕਿਸੇ ਗੱਡੀ ਦੇ ਵਿੱਚ ਡਿਸਕ ਬ੍ਰੇਕ ਲੱਗੀ ਹੈ, ਉਹਦੇ ਵਿੱਚ ਅਸੀਂ ਪਾਰਕਿੰਗ ਬ੍ਰੇਕ ਨੂੰ ਅਪਲਾਈ ਨਹੀਂ ਕਰ ਸਕਦੇ, ਪਾਰਕਿੰਗ ਬ੍ਰੇਕ ਨਹੀਂ ਲਗਾ ਸਕਦੇ, ਕਿਉਂਕਿ ਜਿਹੜੀ ਪਾਰਕਿੰਗ ਬ੍ਰੇਕ ਹੈ ਨਾ ਉਹ ਮਕੈਨੀਕਲ ਤਰੀਕੇ ਨਾਲ ਕੰਮ ਕਰਦੀ ਹੈ। ਇਸ ਕਰਕੇ ਪਾਰਕਿੰਗ ਬ੍ਰੇਕ ਲਗਾਉਣੀ ਪੋਸੀਬਲ ਨਹੀਂ ਹੈ ਜੇ ਕਿਸੇ ਗੱਡੀ ਦੇ ਵਿੱਚ ਓਨਲੀ ਡਿਸਕ ਬ੍ਰੇਕ ਲੱਗੀ ਹੈ। ਪਾਰਕਿੰਗ ਬ੍ਰੇਕ ਤਾਂ ਹੀ ਲੱਗ ਸਕਦੀ ਹੈ ਜੇ ਮਕੈਨੀਕਲ ਬ੍ਰੇਕ ਲੱਗੀ ਹੋਏਗੀ। ਸੋ ਐਡਵਾਂਟੇਜ 4 ਸੀਗੇ, ਡਿਸਐਡਵਾਂਟੇਜ 3 ਸੀਗੇ। ਡਿਸਐਡਵਾਂਟੇਜ ਕਿਹੜੇ ਕਿਹੜੇ ਸੀਗੇ, ਪੈਡਲ ਪ੍ਰੈਸ਼ਰ ਜ਼ਿਆਦਾ ਚਾਹੀਦਾ, ਤੇ ਰੇਟ ਆਫ ਵੀਅਰ ਜਿਹੜਾ ਬ੍ਰੇਕ ਪੈਡ ਦਾ ਉਹ ਵੀ ਜ਼ਿਆਦਾ, ਤੇ ਪਾਰਕਿੰਗ ਬ੍ਰੇਕ ਦੇ ਵਿੱਚ ਜਿਹੜੀ ਅਟੈਚਮੈਂਟ ਹੈ, ਪਾਰਕਿੰਗ ਬ੍ਰੇਕ ਦੀ ਜਿਹੜੀ ਅਟੈਚਮੈਂਟ ਹੈ ਉਹ ਪੋਸੀਬਲ ਨਹੀਂ ਹੈ ਇਨ ਕੇਸ ਆਫ ਡਿਸਕ ਬ੍ਰੇਕ। ਸੋ ਅੱਜ ਦੇ ਲੈਕਚਰ 'ਚ ਅਸੀਂ ਕੀ ਪੜਿਆ, ਵੀ ਕੰਸਟਰਕਸ਼ਨ ਕੀ ਹੈ ਡਿਸਕ ਬ੍ਰੇਕ ਦੀ, ਵਰਕਿੰਗ ਕੀ ਹੈ ਡਿਸਕ ਬ੍ਰੇਕ ਦੀ, ਕਿੱਦਾਂ ਕੰਮ ਕਰਦੀ ਹੈ, ਐਡਵਾਂਟੇਜਿਸ ਕੀ ਨੇ ਤੇ ਡਿਸਐਡਵਾਂਟੇਜਿਸ ਕੀ ਨੇ। ਨੈਕਸਟ ਲੈਕਚਰ ਦੇ ਵਿੱਚ ਅਸੀਂ ਕੀ ਕਰਾਂਗੇ, ਡਿਸਕ ਬ੍ਰੇਕ ਦੀਆਂ ਟਾਈਪ ਸਟੱਡੀ ਕਰਾਂਗੇ। ਉਹ ਇੱਕ ਲੈਕਚਰ ਦਾ ਕੰਮ ਹੈ, ਇੱਕ ਲੈਕਚਰ ਦੇ ਵਿੱਚ ਤੁਹਾਨੂੰ ਮੈਂ ਈਜ਼ੀਲੀ ਐਕਸਪਲੇਨ ਕਰ ਦਾਂਗਾ। ਸੋ ਅੱਜ ਦੇ ਲਈ ਫਿਲਹਾਲ ਇੰਨਾ ਹੀ, ਬਾਕੀ ਅਸੀਂ ਨੈਕਸਟ ਲੈਕਚਰ ਦੇ ਵਿੱਚ ਸਟੱਡੀ ਕਰਾਂਗੇ। ਸੋ ਫਿਲਹਾਲ ਲਈ ਇੰਨਾ ਹੀ, ਥੈਂਕ ਯੂ ਸੋ ਮਚ।